ਵੈਲਕਮ ਬੈਕ ਟੂ ਮਾਈ ਚੈਨਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਆਇਆ ਹੈਗਾ ਐਪਲ ਸਟੋਰ। ਇੱਥੇ ਜਿਹੜਾ ਮੇਰੇ ਸ਼ਹਿਰ ਦੇ ਵਿੱਚ ਵੈਲੀ ਪਲਾਜ਼ਾ ਮਾਲ ਹੈਗਾ ਉਹਦੇ ਵਿੱਚ ਹੈਗਾ ਐਪਲ ਸਟੋਰ, ਤੇ ਮੈਂ ਇੱਥੇ ਆਈਫੋਨ 13 ਲਾਈਵ ਡੈਮੋ ਦੇਖਣ ਆਇਆ, ਜਿਹੜਾ ਡਿਸਪਲੇ ਦੇ ਵਿੱਚ ਲੱਗਿਆ ਹੋਣਾ ਚਾਹੀਦਾ ਹੈ, ਤੇ ਮੈਂ ਦੇਖਦਾ ਲੱਗਿਆ ਵੀ ਹੈਗਾ ਕਿ ਨਹੀਂ। ਸੋ ਆਈਫੋਨ 13 ਜੋ ਹੈਗਾ ਮੈਂ ਪ੍ਰੀ ਆਰਡਰ ਮੈਂ ਕਰ ਦਿੱਤਾ, ਜੋ ਕਿ ਮੈਨੂੰ 24 ਤਰੀਕ ਨੂੰ ਮਿਲ ਜਾਏਗਾ। ਬਟ ਉਸ ਤੋਂ ਪਹਿਲਾਂ ਮੈਂ ਇੱਕ ਲਾਈਵ ਡੈਮੋ ਡਿਸਪਲੇ ਦੇ ਵਿੱਚ ਦੇਖਣਾ ਚਾਹੁੰਦਾ ਸੀ, ਸੋ ਇਸ ਕਰਕੇ ਮੈਂ ਇੱਥੇ ਐਪਲ ਸਟੋਰ ਦੇ ਵਿੱਚ ਆਇਆ ਹੈਗਾ। ਤੇ ਦੇਖਦੇ ਹਾਂ, ਅੱਜ ਮੈਂ ਤੁਹਾਨੂੰ ਵੀ ਵਿਖਾਣਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਆਈਫੋਨ 13 ਪ੍ਰੋ। ਤੇ ਬਾਕੀ ਆਪਾਂ ਅੰਦਰ ਜਾ ਕੇ ਵੇਖਦੇ ਹਾਂ ਕਿੱਦਾਂ ਦੀ ਸਿਚੁਏਸ਼ਨ ਹੈਗੀ ਆ। ਅੱਜ ਰਸ਼ ਬਹੁਤ ਹੈ ਕਿਉਂਕਿ ਅੱਜ ਸੈਟਰਡੇ ਹੈ, ਸੋ ਇਸ ਕਰਕੇ ਰਸ਼ ਬਹੁਤ ਜ਼ਿਆਦਾ ਹੈਗਾ। ਤੇ ਬਾਕੀ ਦੇਖਦੇ ਹਾਂ ਡਿਸਪਲੇ ਦੇ ਵਿੱਚ ਲਾਈਵ ਡੈਮੋ ਲੱਗਿਆ ਹੋਇਆ ਹੈ ਵੀ ਹੈ ਕਿ ਨਹੀਂ। ਸੋ ਸਾਰੀ ਚੀਜ਼ ਆਪਾਂ ਨੂੰ ਸਾਰੀ ਗੱਲਬਾਤ ਅੰਦਰ ਜਾ ਕੇ ਪਤਾ ਲੱਗੇਗੀ। ਤੇ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ ਤੇ ਅੰਦਰ ਜਾ ਕੇ ਵੇਖਦੇ ਹਾਂ। ਹਾਂਜੀ, ਐਪਲ ਸਟੋਰ ਮੈਂ ਆ ਗਿਆ ਅੰਦਰ, ਬਟ ਇੱਥੇ ਮਤਲਬ ਡਿਸਪਲੇ ਦੇ ਵਿੱਚ ਹੈ ਨਹੀਂ। ਇੱਥੇ 12 ਵੀ ਲੱਗੇ ਹੋਏ ਨੇ ਤੇ 13 ਹਜੇ ਨਹੀਂ ਆਇਆ। ਉਹ ਕਹਿੰਦੇ 24 ਤਰੀਕ ਨੂੰ ਇੱਥੇ ਆਏਗਾ, ਤੇ ਉਦੋਂ ਆਪਾਂ ਡੈਮੋ ਦੇ ਵਿੱਚ ਡਿਸਪਲੇ ਦੇ ਵਿੱਚ ਦੇਖ ਸਕਦੇ ਹਾਂ। ਉਸ ਤੋਂ ਪਹਿਲਾਂ ਇੱਥੇ ਨਹੀਂ ਹੈਗਾ। ਇੱਥੇ ਸਾਰੇ 12 ਵੀ ਲੱਗੇ ਹੋਏ ਨੇ। ਸੋ ਮੈਂ ਉਹਨਾਂ ਨੂੰ ਪੁੱਛਿਆ ਹੈਗਾ ਵੀ ਕਦੋਂ ਅਵੇਲੇਬਲ ਹੋਏਗਾ ਲਾਈਵ ਡੈਮੋ, ਤੇ ਉਹ ਕਹਿੰਦੇ ਵੀ ਫਰਾਈਡੇ ਨੂੰ, ਯਾਨੀ 24 ਤਰੀਕ ਨੂੰ ਲਾਈਵ ਡੈਮੋ ਆਏਗਾ, ਉਸ ਤੋਂ ਪਹਿਲਾਂ ਨਹੀਂ। ਤੇ ਠੀਕ ਹੈ, ਮੈਂ 24 ਤਰੀਕ ਨੂੰ ਤਾਂ ਮੇਰੇ ਕੋਲ ਮੋਬਾਈਲ ਹੀ ਆ ਜਾਏਗਾ। ਤੇ ਲਾਈਵ ਡੈਮੋ ਕੀ ਕਰਨਾ, ਲਾਈਵ ਡੈਮੋ ਤਾਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਊਂਗਾ ਉਦੋਂ ਨਾ, ਠੀਕ ਹੈ ਨਾ। ਤੇ ਚਲੋ ਚੱਲਦੇ ਆ ਫਿਰ, ਕੋਈ ਨਹੀਂ, ਵੇਖੀ ਜਾਊ ਫਿਰ। ਅੰਦਰ ਤੇ ਹੈ ਨਹੀਂ ਸੀ ਲਾਈਵ ਡੈਮੋ, ਸੋ ਮੈਂ ਵਾਪਸ ਆ ਗਿਆ ਕਿ 24 ਤਰੀਕ ਨੂੰ ਤਾਂ ਮੇਰੇ ਕੋਲ ਆਈਫੋਨ ਆ ਹੀ ਜਾਏਗਾ, ਕਿਉਂਕਿ ਪ੍ਰੀ ਆਰਡਰ ਮੈਂ ਕਰ ਦਿੱਤਾ ਤੇ 24 ਤਰੀਕ ਨੂੰ ਮੈਨੂੰ ਮਿਲ ਜਾਏਗਾ। ਸੋ ਲਾਈਵ ਡੈਮੋ ਕੀ ਦੇਖਣਾ, ਆਪਣੇ ਕੋਲ ਆਈਫੋਨ ਆ ਹੀ ਜਾਏਗਾ। ਜੇ ਤੁਹਾਨੂੰ ਥੋੜਾ ਜਿਹਾ ਪਤਾ ਹੋਵੇ, GoPro 10, ਉਸ ਤੋਂ ਪਹਿਲਾਂ ਸੀਗਾ 9 GoPro Hero 9, ਤੇ ਉਹ ਐਕਸ਼ਨ ਕੈਮਰਾ ਹੈਗਾ। ਤੇ ਉਸ ਤੋਂ ਬਾਅਦ GoPro Hero 10 ਲਾਂਚ ਹੋ ਗਿਆ। ਸੋ ਬਹੁਤ ਜ਼ਬਰਦਸਤ ਕੈਮਰਾ ਹੈਗਾ, ਐਕਸ਼ਨ ਕੈਮਰਾ, ਤੇ ਉੱਥੇ ਉਹ ਅਵੇਲੇਬਲ ਹੈਗਾ ਬੈਸਟ ਬਾਏ ਦੇ ਵਿੱਚ। ਸੋ ਮੈਂ ਉਹ ਲੈਣ ਜਾ ਰਿਹਾ ਹੁਣ, ਤੇ ਉਹ ਆਪਾਂ ਚੈੱਕ ਕਰਾਂਗੇ ਕਿਵੇਂ ਦਾ ਹੈਗਾ ਕਿਵੇਂ ਦਾ ਨਹੀਂ। ਹਾਂਜੀ, ਬੈਸਟ ਬਾਏ ਮੈਂ ਆ ਗਿਆ ਤੇ ਇੱਥੇ ਮੈਂ ਇੱਕ ਕੈਟਲ ਲਈ ਸੀਗੀ, ਜਿਸ ਤਰ੍ਹਾਂ ਇਲੈਕਟ੍ਰਿਕ ਕੈਟਲ ਹੁੰਦੀ ਹੈ ਨਾ ਪਾਣੀ ਗਰਮ ਕਰਨ ਵਾਸਤੇ, ਉਹ ਮੈਂ ਆਰਡਰ ਬੁੱਕ ਕੀਤਾ ਸੀ ਤੇ ਉਹ ਮੈਂ ਹੁਣ ਲੈਣੀ ਹੈ। ਮੇਰਾ ਆਰਡਰ ਰੈਡੀ ਹੈ, ਮੈਨੂੰ ਮੈਸੇਜ ਆ ਗਿਆ ਸੀ। ਤੇ ਬਾਕੀ ਜਿਹੜਾ ਮੈਂ GoPro 10 ਹੈਗਾ ਉਹ ਵੀ ਮੈਂ ਪੁੱਛਦਾ ਹੈਗਾ, ਤੇ ਅਵੇਲੇਬਲ ਉਸ ਤਰ੍ਹਾਂ ਦਿਖਾ ਰਿਹਾ ਵੀ ਅਵੇਲੇਬਲ ਹੈਗਾ, ਤੇ ਮੈਂ ਉਹ ਵੀ ਲੈਣਾ। ਤੇ ਠੀਕ ਹੈ ਜੀ। ਤੇ ਆਈਫੋਨ ਇੱਥੇ ਵੀ ਨਹੀਂ ਲੱਗਿਆ ਹੋਇਆ, ਤੇ ਕਿਉਂਕਿ ਉਹ 24 ਤਰੀਕ ਨੂੰ ਹੀ ਆਪਣੇ ਡਿਸਪਲੇ ਦੇ ਵਿੱਚ ਆਏਗਾ, ਤੇ 24 ਤਰੀਕ ਨੂੰ ਮੇਰਾ ਆਰਡਰ ਵੀ ਆ ਜਾਏਗਾ ਜਿਹੜਾ ਮੈਂ ਪ੍ਰੀ ਆਰਡਰ ਕੀਤਾ ਹੋਇਆ। ਚਲੋ ਪਹਿਲਾਂ ਮੈਂ GoPro 10 ਦੇਖਦਾ ਮੈਂ, ਠੀਕ ਹੈ, ਤੇ ਮੈਂ ਆਪਣੀ ਕੈਟਲ ਵੀ ਲੈ ਲਵਾਂ, ਤੇ ਬਾਕੀ ਆਪਾਂ ਗੱਲ ਫਿਰ ਬਾਅਦ 'ਚ ਕਰਦੇ ਹਾਂ, ਠੀਕ ਹੈ ਜੀ। ਮੈਨੂੰ ਕਹਿੰਦੇ ਵੀ ਹੈ ਨਹੀਂ ਗਾ ਤੇ ਅਵੇਲੇਬਲ ਹੈ ਨਹੀਂ, ਬਟ ਮੈਂ ਕਿਹਾ ਵੀ ਮੈਨੂੰ ਸ਼ੋਅ ਹੋ ਰਿਹਾ ਕਿ ਹੈਗਾ। ਤੇ ਉਹ ਕਹਿੰਦੀ ਠੀਕ ਹੈ, ਮੈਂ ਚੈੱਕ ਕਰਦੀ ਹਾਂ। ਚੈੱਕ ਕੀਤਾ ਤੇ ਕਹਿੰਦੀ ਮੈਂ ਹੈਗਾ ਤੇ ਮੈਂ ਲੈ ਕੇ ਆਉਣੀ ਆ, ਬਟ ਪਹਿਲਾਂ ਕਹਿੰਦੇ ਹੈ ਨਹੀਂ। ਮੈਂ ਕਿਹਾ ਵੀ ਆਉਂਦੇ ਹੀ ਮੁੱਕ ਗਿਆ, ਅਜੇ ਤਾਂ ਰਿਲੀਜ਼ ਲਾਂਚ ਹੋਇਆ ਅਜੇ ਤਾਂ ਕੱਲ੍ਹ ਪਰਸੋਂ ਹੀ, ਤੇ ਹੁਣ ਲੈਣ ਗਈ ਹੈ, ਕਹਿੰਦੀ ਹੈਗਾ ਮੈਂ ਲੈ ਕੇ ਆਉਣੀ ਹੈ। ਹਾਂਜੀ, GoPro Hero 10 ਉਹ ਵੀ ਮੈਂ ਲੈ ਆਇਆ, ਤੇ ਇੱਕ ਕੈਟਲ ਵੀ ਆਪਣੀ ਲੈ ਆਇਆ। ਕੈਟਲ ਦੇ ਵਿੱਚ ਇੱਕ ਸਪੈਸ਼ਲ ਚੀਜ਼ ਹੈਗੀ ਹੈ, ਗਰਮ ਪਾਣੀ ਵਾਲੀ ਜਿਹੜੀ ਕੈਟਲ ਹੈ, ਉਹ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗਾ। ਤੇ ਇੱਕ ਜਿਹੜਾ ਆਪਣਾ GoPro Hero 10 ਹੈ, ਉਹਦੀ ਵੀ ਅਨਬੋਕਸਿੰਗ ਕਰਾਂਗੇ ਆਪਾਂ। ਨਵਾਂ ਇਹ ਕੈਮਰਾ ਲਾਂਚ ਹੋਇਆ, ਬਹੁਤ ਜ਼ਬਰਦਸਤ ਐਕਸ਼ਨ ਕੈਮਰਾ ਹੈਗਾ ਇਹ, ਠੀਕ ਹੈ। ਇਹਦੀ ਮੈਂ ਅਨਬੋਕਸਿੰਗ ਕਰਾਂਗਾ, ਤੇ ਇੱਕ ਤੁਹਾਨੂੰ ਕੈਟਲ ਮੈਂ ਜ਼ਰੂਰ ਦਿਖਾਵਾਂਗਾ, ਕਿਉਂਕਿ ਉਹਦੇ ਵਿੱਚ ਇੱਕ ਸਪੈਸ਼ਲ ਚੀਜ਼ ਹੈਗੀ, ਉਹ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ। ਤੇ ਹੁਣ ਆਪਾਂ ਚੱਲਦੇ ਹਾਂ ਘਰ ਵਾਪਸ, ਸਾਰੇ ਕੰਮ ਆਪਣੇ ਹੋ ਗਏ ਡਨ, ਤੇ ਫਿਰ ਆਪਾਂ ਅਗਲੀ ਤੁਹਾਨੂੰ ਅਨਬੋਕਸਿੰਗ ਵਾਲੀ ਵੀਡੀਓ ਮੈਂ ਬਣਾ ਕੇ ਦਿਖਾਵਾਂਗਾ, ਠੀਕ ਹੈ ਜੀ। ਚਲੋ, ਮੈਂ ਕੋਕ ਲਈ ਸੀ, ਤੇ ਇਹ ਵੇਖ ਲਓ ਵੀ $2 ਦੀ ਹੈ, $2.20, ਠੀਕ ਹੈ। ਤੇ $2.20 ਜੇ ਇੰਡੀਆ ਦਾ ਹਿਸਾਬ ਲਾਈਏ, ਤੇ ਇੰਡੀਆ ਦਾ ਬਣਦਾ ਹੈਗਾ $1 ਦੇ ਬਣਦੇ 70 ਰੁਪਏ, ਠੀਕ ਹੈ। ਤੇ $2 ਦੇ ਬਣੇ 140,
ਤੇ ਇਹ ਇੰਡੀਆ ਦੇ ਹਿਸਾਬ ਨਾਲ ਬਣੀ $140 ਦੀ ਤੇ 20 ਸੈਂਟ, ਚਲੋ ਛੱਡ ਦਿਓ 20 ਸੈਂਟ ਹੈ ਨਾ, ਤੇ 140 ਰੁਪਏ ਦੀ ਬਣੀ ਇਹ ਇੰਡੀਆ ਦੇ ਹਿਸਾਬ ਨਾਲ। ਤੇ ਇੱਥੇ ਬਣੀ $2 ਦੀ। ਇੱਥੇ ਦੇ ਹਿਸਾਬ ਨਾਲ ਵੇਖੋ ਵੀ $2, $3, $4 ਦੀ ਚੀਜ਼ ਹੈ, ਠੀਕ ਹੈ, ਬਟ ਇੰਡੀਆ ਦੇ ਹਿਸਾਬ ਨਾਲ ਜ਼ਿਆਦਾ ਵੱਧ ਜਾਂਦੇ ਪ੍ਰਾਈਸ। ਤੇ ਇੰਡੀਆ ਉਹੀ 20-25 ਰੁਪਏ ਦੀ ਹੋਣੀ ਹੈ ਇਹ, ਹੈ ਨਾ। ਹੈਲੋ, ਫੋਨ ਆ ਰਿਹਾ। ਇੱਥੇ ਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਬਹੁਤ ਘੱਟ ਹੈ ਪੈਸੇ, ਵੀ $2-3 ਦੀ ਚੀਜ਼ ਆ ਜਾਂਦੀ ਹੈ ਨਾ। ਤੇ ਇੰਡੀਆ ਨਾਲ ਕੰਪੈਰੀਜ਼ਨ ਕਰਾਂਗੇ ਤਾਂ ਫਿਰ ਤਾਂ ਬਹੁਤ ਮਹਿੰਗੀ ਲੱਗੂਗੀ, ਹਰ ਚੀਜ਼ ਮਹਿੰਗੀ ਲੱਗੂਗੀ।